वीडियो शुरू करने तो पहला मैं सारे भैन भरावों दस देव जे मेरे वीडियो वेखते हैं। मेरा किसी जात पात के नाल कोई बैर विरोध नहीं गा, किसी धर्म के प्रति मेरा कोई बैर विरोध नहीं गा। तो बस मैं जो भी वीडियो करना उससे सिर्फ मेरा इन्ना मकसद हों कि तुहाडे सब दे की विचार ने उसके बारे, बस मेरा किसी ने कोई बैर विरोध नहीं गा। फिर भी जे मेरे वीडियो करन ते किसी भैन भरा दिल नूं ठेस पहुंचे तो मैं सॉरी हाँ। हाँ जी, की हाल है जी? ठीक ठाक हो जी? सारे भैन भरावां सत श्री अकाल जी। बड़ी खुशी महसूस होंदी है कि जदों तुसीं साथ दिंदे हो, वीडियो अपने शेयर करदे हो, लाइक करदे हो, बहुत वधिया लगता है। और सानू एक दूजे की बाह फड़नी भी चाहिए आ किसी तरीके दे नाल भी, है ना, ग्राउंड लेवल ते ऑनलाइन जां किवें भी आ, बहुत वधिया लगता है। राम मंदिर अयोध्या दे विच बन रहा, बड़ियां तैयारियां हो रही, तो बहुत ही वधिया गल आ साढ़े गुरुआं ने जो हिंदू धर्म वास्ते, मैं हिंदू धर्म वास्ते कल्ले वास्ते नहीं, सारे वास्ते ही उन्होंने बड़ा कुछ किया, कुर्बानियां दित्तियां। मैं एक तुहानू वीडियो विखाऊंगा, भाजी हुणी आ दविंदर वीर जी हुणां दी वीडियो आ, उन्होंने पेज तो मैं चक्की सी वीडियो। यह मैं गल कर रहा सी भी सानू यह फ्री च मिलया होया, अज असी तां ही जातां पातां दे विच पए होए आ, और जो अज मसला बनया होया आ साडे विच भी आ गए जी प्रवासी आ गए जी, वह हो गया जी, ये हो गया जी, असी एक दूजे ने अज तक जिदा करते रहे हैं, सिर्फ इस गल्लू मनना पैना कौड़ा सच आ। टाइम बहुत लगना है, वीडियो भाजी होना की बहुत बड़ी है, सुन दे आप भाजी होना की गलबात, आज फिर। वाहिगुरु जी का खालसा, वाहिगुरु जी की फतेह। दास दविंदर सिंह संत सिपाही सोसायटी लुधियाणा तो। इन्हां दिनां दे विच पूरी दुनिया के गली मुहल्ले गलियां बाजारों के देशों विदेशों के श्री राम मंदिर अयोध्या के जो निर्माण हो रहा वा वो जोर शोर से जड़ियाँ तैयारियां चल रही ने, हिंदू धर्म के एक बड़ी खुशी की लहर पाई जा रही है कि उन्हों का जरा पवित्र स्थान आ वह बन रहा। सिख जोड़े साढ़े भरा ने उन्होंने वालों भी तरह तरह दवावान जड़िया नभाईया जा रही ने। जितों तक भारत सरकार के लीडर की गल करिए, भारत सरकार की गल करिए, तो वह गस इस गल तो हम मनुकर नहीं हो सकते कि राम मंदिर बनाने उन्होंने यह कहा कि सिखा का बहुत वाला योगदान रहा। सिखा ने ही राम मंदिर आजाद करवाया, जे सिख ना होंगे तो राम मंदिर अज बनना जरा संभव नहीं सी। ये गल उन्होंने लोग सभा के संसद भवन के चीज़ा ना ये उन्होंने एक्सैप्ट की हुई है, वो तो मनुकर नहीं हो सकते हमने। चलो अगे चलते हैं, कृपा करके ना ये वीडियो तुसी शेयर कर दिओ ते उन्हां तक पहुंचाउण दी जरूर खेचल करिओ मेरे भरा, क्योंकि बोलण दा तां ही फायदा हुंदा। हाँ जी, उन्हां तक गल पहुंच जे जिन्हां तक असीं अपना मैसेज पहुंचाउणा चाहुंदे आ, साडी कौम जिहड़ी मैसेज पहुंचाउणा चाहुंदी आ। ते मैं चाहुंदा वां कि भारत सरकार दे विच कुछ कुर्सियां दे भुखे, कुछ निजी अपनियां चौधरां दे भुखे गल नहीं करदे, जां इस तरीके दे नाल तक पहुंचाउण दी कोशिश करदे आ, दिखाते अपने आप को जोड़ा वा वो नेड़े आ कि मैं शब्द नहीं वो चेते आए, शुभ चिंतक कह लो जा विचारवान कह लो कि सही सलाह ना दे दिए कि कन्ना तक पहुँचना जाए साडा मलिया मेट हो जाए। मैं कहना भी सही सलाह सरकार तक जाए, नरेंद्र मोदी तक जाए, अमित शाह तक जाए, मेरा मैसेज जी कृपा करके पहुँचा दियो कि देखो जे तुम मानते हो कि भाई सिखा ने सिर चोटी का जोर ला के अयोध्या के जड़े ने वो राम मंदिर का बनवाया वा। एक फिल्म भी पिछे जी सिंह जरा उन्हें अंग सिंह ने कृपाण फड़ी हुई है, एक फिल्म बन रही है नवी आ रही है, ट्रेलर रिलीज हो गया था। अच्छा। देखना सोशल मीडिया से इन्हें अंग सिंह ने तलवार फड़ी हुई है, जो मंदिर आजाद करवा जा रहे हैं अयोध्या का बाबरी मस्जिद वाला, तो जय श्री राम के जयकारे लाता नजर आ गया। हूँ कई साढ़े सिख भैन भरा इतने किंतु परंतु भी कर रहे हैं, वाजबी है क्योंकि निहंग सिंह अज तक कदम भी असी बाने के तलवार पूरा जोश में आया हो श्री रामचंद्र जी के नारे लाए होने। चलो मैं कहना कौम कत के कौम करके जा इंसानियत के भले करके ला भी दिते हो, माड़ा काम तो नहीं किया, चंगा किया होगा इस करके। हाँ जी, ये सानू सेध भी मिलती आ, साढ़े गुरुआ ने किन्ना कुछ किया है ना जी, तो हर धर्म वास्ते उन्होंने किया, साडा भी हक बनता कि असी भी हर धर्म वास्ते खड़ीए, पर दिल कदों दुखदा कि जदों दूजा बंदा पता ही है ना सारयां नूं, फिर दिल दुखदा आ। हुण मान लो तुसी सोशल मीडिया ते तुसी कहता सारा कुछ कहता वा, हुण मैं मुक्दी गल ते आवां
कि जेकर राम मंदिर बनाउण तों लैके हुण तक लंगर लाउण तक सिखां ने सफर तय कीता है ते सिखां ने मैं समझदा कोई माड़ा नहीं कीता, कोई माड़ा नहीं कीता सिखां ने जी। ते हुण अज ही आपां कि जे सिख अपनी दरियादिली विखा रहे ने हां जी राम मंदिर बनाउण दे विच खुशियां मना रहे ने अपने किरत कमाइयां दे विचों हिस्सा पा के लंगरां दी सेवावां कर रहे ने हां जी ते कितना ना कितना खुशी इहनां दे विच खुशी दी लहर आ क्योंकि सिख जिहड़ा वा उह कदे वी किसी की खुशी दे विच मतलब अपने आप नूं इह नहीं कहता कि मैं जाणा नहीं उह खुशी दे विच खुशी मनाउंदा गमी दे विच गमी मनाउंदा इह सिख दा करदार रहा शुरू तों। हुण मैं बेनती इह करना चाहुंदा भारत सरकार नूं कि जे सिखां ने अहम रोल निभाया है ते कि जिहड़े सिखां दे गुरु घर ਨੂੰ ਮੰਦਰਾਂ ਦੇ ਵਿੱਚ ਤਬਦੀਲ ਕੀਤਾ ਗਿਆ ਕੀ ਜਿਹੜੇ ਗੁਰੂ ਘਰ ਪੁਰਾਤਨ ਜਿਹੜੇ ਸਾਡੇ ਗੁਰੂਆਂ ਦੇ ਨਾਲ ਜੁੜੇ ਹੋਏ ਨੇ ਹਾਂਜੀ ਉਹਨਾਂ ਨੂੰ ਦੁਬਾਰਾ ਮੁੜ ਸਰਜੀਤ ਕਰਨ ਵਿੱਚ ਭਾਰਤ ਸਰਕਾਰ ਕੀ ਸਿੱਖਾਂ ਦੀ ਮਦਦ ਕਰੇਗੀ ਕਿ ਆਪਣੀ ਦਰਿਆ ਦੇ ਲਈ ਵਿਖਾਏਗੀ ਸਿੱਖਾਂ ਵਾਂਗੂ। ਹਾਂਜੀ ਤੇ ਜੋ ਵੀਰ ਜੀ ਹੁਣੀ ਗੱਲ ਕਰ ਰਹੇ ਆ ਇਸ 'ਤੇ ਕਮੈਂਟ ਜ਼ਰੂਰ ਕਰਨਾ, ਖਾਸ ਕਰਕੇ ਇਸ ਗੱਲ 'ਤੇ ਕਮੈਂਟ ਜ਼ਰੂਰ ਕਰਨਾ, ਆਪਣੀ ਰਾਏ ਜ਼ਰੂਰ ਦੱਸਣੀ ਆ। ਚਲੋ ਜੀ ਕਿ ਜਾਂ ਸਿਰਫ ਨਾਂ ਦਾ ਹੀ ਭਾਈਚਾਰਕ ਸਾਂਝ ਆ, ਮਾਫ ਕਰਨਾ ਗੱਲਾਂ ਮੇਰੀਆਂ ਕੌੜੀਆਂ ਹੋ ਸਕਦੀਆਂ ਪਰ ਇਹ ਇਕੱਲੇ ਦਵਿੰਦਰ ਸਿੰਘ ਦੇ ਸਵਾਲ ਨਹੀਂ ਆ ਜੀ, ਇਹ ਸਵਾਲ ਅੱਜ ਪੂਰੀ ਸਿੱਖ ਕੌਮ ਦੇ ਨੇ ਔਰ ਜਵਾਬ ਦੇਵੇ ਇਹਦਾ ਸਿੱਖ ਕੌਮ ਦਾ ਇਹ ਫਰਜ਼ ਬਣਦਾ ਵਾ ਕਿ ਮੈਸੇਜ ਨੂੰ ਹਰੇਕ ਟੇਬਲ ਤੱਕ ਪਹੁੰਚਾਵੇ। ਸਹੀ ਆ। ਗੁਰਦੁਆਰਾ ਗਿਆਨ ਗੋਦਰੀ ਸਾਹਿਬ ਜਿਹੜਾ ਵੀਰ ਜੀ ਆਪਾਂ ਜਿੰਨੇ ਜੋਗੇ ਹੈਗੇ ਆ ਕਰ ਰਹੇ ਆ, ਬਾਕੀ ਅੱਗੇ ਸੰਗਤ ਦੀ ਮਰਜ਼ੀ ਆ। ਆਪ ਸਭ ਨੂੰ ਪਤਾ ਹੈ ਕਿ ਉੱਥੇ ਗੁਰੂ ਸਾਹਿਬ ਗਏ ਸੀ ਤੇ ਸਿੱਖਾਂ ਦਾ ਉੱਥੇ ਇੱਕ ਗੁਰਦੁਆਰਾ ਸੀ ਇਤਿਹਾਸਕ, ਜੇਕਰ ਉਹਦੇ ਵਿੱਚ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਵਾ ਉਹ ਲੱਤ ਨਾ ਅੜਾਉਂਦੀਆਂ ਤੇ ਅੱਜ ਮੇਰੇ ਖਿਆਲ ਦੇ ਨਾਲ ਉੱਥੇ ਬਹੁਤ ਵੱਡਾ ਸਿੱਖਾਂ ਦਾ ਇਤਿਹਾਸਕ ਜਗ੍ਹਾ ਹੋਣੀ ਸੀ, ਦੇਸ਼ਾਂ ਵਿਦੇਸ਼ਾਂ 'ਚੋਂ ਜਿੱਥੇ ਦੁਨੀਆਂ ਉੱਥੇ ਆਉਂਦੀ ਆ ਦਰਸ਼ਨ ਕਰਨ ਤੇ ਉੱਥੇ ਕਿਤੇ ਨਾ ਕਿਤੇ ਗੁਰੂ ਘਰ ਦੇ ਵਿੱਚ ਰਹਿਣ ਉਹਨਾਂ ਨੂੰ ਚੰਗੀ ਜਗ੍ਹਾ ਵੀ ਮਿਲਦੀ, ਚੰਗਾ ਉਹਨਾਂ ਨੂੰ ਖਾਣ ਪੀਣ ਵੀ ਮਿਲਦਾ ਤੇ ਸਿੱਖਾਂ ਨੂੰ ਸੰਗਤ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਈ ਦੁਨੀਆਂ ਦਾ ਹਰੇਕ ਧਰਮ ਦੇ ਬੰਦੇ ਦਾ ਸੇਵਾ ਕਰਨ ਦਾ ਮੌਕਾ ਵੀ ਮਿਲਦਾ। ਸਹੀ ਆ। ਇਸੇ ਤਰ੍ਹਾਂ ਡਾਂਗ ਮਾਰ ਗੁਰਦੁਆਰਾ ਸਾਹਿਬ ਆ, ਇਸੇ ਤਰ੍ਹਾਂ ਹੋਰ ਵੀ ਅਨੇਕਾਂ ਗੁਰਦੁਆਰੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਤਾਂ ਮੈਂ ਕਿਸੇ ਨਿੱਜੀ ਚੈਨਲ 'ਤੇ ਸੁਣ ਰਿਹਾ ਸੀ ਵੀ ਕੋਈ ਬੰਦਾ ਕਹਿ ਰਿਹਾ ਸੀ ਕਿ ਇਹਨਾਂ ਨੇ ਮਿਹਨਤ ਕਰਕੇ ਉਦੋਂ ਦੇ ਲੱਗੇ ਵੀ ਅਸੀਂ ਆਪਣਾ ਸਥਾਨ ਬਣਾਉਣਾ ਵਾ ਤੇ ਅੱਜ ਉਹਨਾਂ ਨੇ ਆਪਣਾ ਸਥਾਨ ਬਣਾ ਲਿਆ। ਸਿੱਖਾਂ ਨੇ ਆਪਣੇ ਨਿਰ ਦ੍ਰਿੜਤਾ ਵਿਸ਼ਵਾਸ ਦੇ ਨਾਲ ਤੇ ਗੁਰੂ ਦੇ ਭਰੋਸੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਉਹ ਸਥਾਨ ਬਣਾ ਕੇ ਹੀ ਸਾਰਿਆ। ਚਲੋ ਉਹਨਾਂ ਨੇ ਸਾਡੇ ਉਸ ਵੇਲੇ ਦੀਆਂ ਸਰਕਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ ਪਰ ਹੁਣ ਤਾਂ ਬੀਜੇਪੀ ਦੀ ਸਰਕਾਰ ਉੱਤੇ ਆ, ਨਰਿੰਦਰ ਮੋਦੀ ਜੀ ਤੁਹਾਨੂੰ ਬੇਨਤੀ ਹੈ ਕਿ ਜੇ ਸਿੱਖ ਇੰਨੀ ਦਰਿਆਦਲੀ ਵਿਖਾ ਰਿਹਾ ਤੇ ਕਿਰਪਾ ਕਰਕੇ ਤੁਸੀਂ ਪੁਰਾਣੀਆਂ ਸਰਕਾਰਾਂ ਵਾਂਗੂ ਨਾ ਬਣੋ, ਜੇਕਰ ਤੁਸੀਂ ਹੁਣ ਵੀ ਸੋਚਿਆ ਨਾ ਤਾਂ ਫਿਰ ਤੁਹਾਡਾ ਕੰਪੈਰੀਜ਼ਨ ਪੁਰਾਣੀਆਂ ਸਰਕਾਰਾਂ ਵਾਂਗੂ ਹੋਏਗਾ ਸਿੱਖਾਂ ਦੇ ਮਨਾਂ ਦੇ ਵਿੱਚ। ਬੀਜੇਪੀ ਇਸ ਵੇਲੇ ਪਿੰਡਾਂ ਦੇ ਵਿੱਚ ਬਿਲਕੁਲ ਵੀ ਜਿਹੜੀ ਆ ਉਹ ਕਾਬਜ਼ ਅਜੇ ਨਹੀਂ ਹੈ। ਜੇਕਰ ਇੱਥੇ ਪੰਜਾਬ ਦੀ ਸਰਕਾਰ ਕੇਜਰੀਵਾਲ ਵਰਗੇ ਨੂੰ ਝੂਠੇ ਬੰਦੇ ਨੂੰ ਲਿਆ ਸਕਦੀ ਆ ਤਾਂ ਨਰਿੰਦਰ ਮੋਦੀ ਜੀ ਤੁਹਾਨੂੰ ਵੀ ਲਿਆ ਸਕਦੀ ਆ, ਪਰ ਕਾਰਨ ਇਹ ਆ ਪਹਿਲਾਂ ਤੁਹਾਨੂੰ ਉਹਨਾਂ ਨੂੰ ਆਪਣੇ ਪੰਜਾਬੀਆਂ ਨੂੰ ਆਪਣੇ ਵਿਸ਼ਵਾਸ 'ਚ ਲੈਣਾ ਪੈਣਾ, ਉਹਨਾਂ ਦੇ ਅਧੂਰੇ ਕੰਮ ਕਰਨੇ ਪੈਣੇ ਨੇ, ਉਹਨਾਂ ਦੀ ਗੱਲ ਸੁਣਨੀ ਪੈਣੀ ਆ, ਤੁਹਾਨੂੰ ਉਹਨਾਂ ਦੇ ਨਾਲ ਹੱਥ ਨਾਲ ਹੱਥ ਮਿਲਾਉਣਾ ਪੈਣਾ ਵਿਚੋਲਿਆਂ ਨੂੰ ਵਿੱਚੋਂ ਕੱਢ ਕੇ। ਇਸ ਕਰਕੇ ਕਿਰਪਾ ਕਰਕੇ ਥੋੜਾ ਧਿਆਨ ਦਿਓ। ਦੂਜੀ ਚੀਜ਼, ਸਿੱਖਾਂ ਦੀ ਅਰਦਾਸ ਦੇ ਵਿੱਚ ਇੱਕ ਲਫ਼ਜ਼ ਆਉਂਦਾ ਹੈ ਕਿ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀਦਾਰੇ ਖਾਲਸਾ ਜੀ ਨੂੰ ਬਖਸ਼ੋ ਬਖਸ਼ੋ। ਕੀ ਸਮੇਂ ਦੀ ਸਰਕਾਰ ਸਿੱਖਾਂ ਦੇ ਤਪਦੇ ਹੋਏ ਹਿਰਦੇ ਨੂੰ ਠੰਡ ਪਾਉਣ ਵਾਲਾ ਪਵਿੱਤਰ ਸਥਾਨ ਸ੍ਰੀ ਨਨਕਾਣਾ ਸਾਹਿਬ ਕਿ ਉਹ ਹਮੇਸ਼ਾ ਵਾਸਤੇ ਸਿੱਖਾਂ ਦੀ ਝੋਲੀ ਪਾ ਸਕਦੀ ਹੈ? ਹਾਲਾਂਕਿ ਵੇਖਣ 'ਚ ਸੁਣਨ 'ਚ ਆਉਂਦਾ ਹੈ ਕਿ ਜਦੋਂ ਕਿਤੇ ਵੀ ਸਾਡੇ ਬਜ਼ੁਰਗ ਉਸ ਜਗ੍ਹਾ 'ਤੇ ਜਾਣ ਦੀ ਗੱਲ ਕਰਦੇ ਆ ਤੇ ਲਿਮਿਟਡ ਵੀਜ਼ੇ ਜਿਹੜੇ ਆ ਦਿੱਤੇ ਜਾਂਦੇ ਆ, ਲਿਮਿਟਡ ਵੀਜ਼ੇ ਮੈਂ ਸਮਝਦਾ ਤਾਂ ਹੋਣਾ ਨਹੀਂ ਚਾਹੀਦਾ ਪਰ ਪਤਾ ਨਹੀਂ ਕਿਉਂ ਉਹ ਚੀਜ਼ਾਂ ਜਿਹੜੀਆਂ ਵਾ ਉਹ ਕਰਵਾਈਆਂ ਜਾ ਰਹੀਆਂ ਜਾਂ ਕੀਤੀਆਂ ਜਾ ਰਹੀਆਂ। ਇਸ ਕਰਕੇ ਕੀ ਉਹ ਹਮੇਸ਼ਾ ਵਾਹਗਾ ਬਾਰਡਰ ਖੋਲ੍ਹਣ ਦੀ ਕਿਤੇ ਗੱਲ ਚੱਲ ਸਕਦੀ ਹੈ? ਕਰਤਾਰਪੁਰ ਸਾਹਿਬ ਲਾਂਘਾ ਸਰਮਾਏਦਾਰ ਬੰਦੇ ਸਿਰਫ ਉੱਥੇ ਜਾ ਰਹੇ ਆ। ਸਹੀ ਗੱਲ ਆ, ਸਹੀ ਗੱਲ ਆ। ਮਾਤੜ ਬੰਦਾ ਉੱਥੇ ਕੋਈ ਦਰਸ਼ਨ ਕਰਨ ਨਹੀਂ ਜਾ ਸਕਦਾ, ਪਹੁੰਚ ਹੈ ਨਹੀਂ ਆ। 1500 ਡਾਲਰ ਕਿਹੜਾ ਖਰਚੇ ਨਾ, 1500 ਡਾਲਰ ਕੇ ਇਕੱਠਾ ਹੋਵੇ ਤਾਂ ਨਾ ਕੋਈ ਵਿਚਾਰ ਜਾਵੇ। ਸਹੀ ਆ। ਕਿਰਪਾ ਕਰਕੇ ਕੋਈ ਇਦਾਂ ਦਾ ਕਰ ਦਿਓ
ਟਾਈਮ ਲਿਮਿਟ ਬੰਨ ਦਿਓ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਮਰਜ਼ੀ ਆਵੇ ਤੇ ਜਿਹੜਾ ਮਰਜ਼ੀ ਜਾਵੇ। ਚੈਕਿੰਗ ਕਰਨੀ ਆ, ਉਹਦੇ ਵਿੱਚ ਪ੍ਰੋਸੈਸਿੰਗ ਕੀ ਹੋ ਸਕਦਾ ਵਾ, ਕਿਹੜੇ ਡਾਕੂਮੈਂਟ ਲੈ ਕੇ ਉੱਥੇ ਜਾਣੇ ਨੇ, ਕਿੱਥੇ ਵੈਰੀਫਿਕੇਸ਼ਨ ਹੋਣੀ ਆ, ਉਹ ਸਰਕਾਰ ਦਾ ਕੰਮ ਆ, ਉਹਦੇ ਵਿੱਚ ਮੇਰੇ ਵਰਗੇ ਦੀ ਦਖਲਅੰਦਾਜ਼ੀ ਦੀ ਲੋੜ ਨਹੀਂ ਆ। ਨਾ ਮੈਂ ਆਪ ਸਭ ਨੂੰ ਸਲਾਹ ਦੇ ਸਕਦਾ ਵਾਂ ਕਿਉਂਕਿ ਮੈਂ ਤੁਹਾਡਾ ਸਲਾਹਕਾਰ ਤਾਂ ਨਹੀਂ, ਨਿਮਾਣਾ ਸਿੱਖ ਹੋਣ ਦੇ ਨਾਤੇ ਹੱਥ ਜੋੜ ਕੇ ਬੇਨਤੀ ਕਰ ਸਕਦਾ। ਲੇਕਿਨ ਜ਼ਰੀਆ ਕੀ ਹੈ ਆਪਣਾ ਗੱਲ ਪਹੁੰਚਾਉਣ ਦਾ, ਆਪਣੀ ਗੱਲ ਮਨਾਉਣ ਦਾ ਜ਼ਰੀਆ ਕੀ ਹੈ ਸਾਡੇ ਕੋਲ? ਮੈਂ ਤਾਂ ਪਾਰਲੀਮੈਂਟ ਨਹੀਂ ਘੇਰਦਿਆ ਜੀ, ਨਾ ਮੈਂ ਕਿਸੇ ਸੜਕ ਤੇ ਧਰਨਾ ਲਾ ਰਿਹਾ, ਨਾ ਮੈਂ ਕਿਸੇ ਜਾਤ ਬਰਾਦਰੀ ਨੂੰ ਮਾੜਾ ਕਹਿ ਰਿਹਾ। ਉਹ ਵਾਜਬ ਗੱਲਾਂ ਜਿਹੜੀਆਂ ਮੈਂ ਤੁਹਾਡੇ ਸਨਮੁਖ ਰੱਖ ਰਿਹਾ ਵਾਂ ਕਿ ਜਿਹੜੀਆਂ ਬਿਲਕੁਲ ਮੰਨਣਯੋਗ ਆ। ਹੁਣ ਸਮੇਂ ਦੀਆਂ ਸਰਕਾਰਾਂ ਵੇਖਣ ਕਿ ਸਿੱਖਾਂ ਦੀ ਹਮਦਰਦੀ ਲਈ, ਸਿੱਖਾਂ ਦਾ ਸਿਰਫ ਵਾਵਾ ਵਿਖਟਣ ਵਾਸਤੇ, ਸਿੱਖਾਂ ਕੋਲੋਂ ਲੰਗਰ ਲਵਾਉਣ ਵਾਸਤੇ ਇਹ ਸਭ ਕੁਝ ਕਰ ਰਹੇ ਕਿ ਜਾਂ ਵਾਕਈ ਹੀ ਤੁਸੀਂ ਵੀ ਸਿੱਖ ਕੌਮ ਦੇ ਨਾਲ ਖੜਦੇ ਹੋ? ਜੇ ਤਾਂ ਤੁਸੀਂ ਸਿੱਖ ਕੌਮ ਦੀ, ਗੁਰੂ ਗ੍ਰੰਥ ਸਾਹਿਬ ਦੀ ਜਾਂ ਸਿੱਖ ਰਹਿਤ ਮਰਿਆਦਾ ਨੂੰ ਕਿਤੇ ਨਾ ਕਿਤੇ ਮੰਨਦੇ ਹੋ ਭਾਈ, ਤਾਂ ਕਿਰਪਾ ਕਰਕੇ ਤੁਹਾਨੂੰ ਵੀ ਤਾਂ ਯੋਗਦਾਨ ਪਾਉਣਾ ਪੈਣਾ ਨਾ। ਇਹ ਤਾਂ ਨਹੀਂ ਕਿ ਸਿੱਖਾਂ ਦੇ ਗੁਰਦੁਆਰੇ ਜਿਹੜੇ ਨੇ ਉਹ ਮਲੀਆ ਮੇਟ ਕੀਤੇ ਜਾਣ, ਉਹਨਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦਾ ਇਤਿਹਾਸ ਤਰੋੜਿਆ ਮਰੋੜਿਆ ਜਾਵੇ ਤੇ ਸਿੱਖ ਤੁਹਾਡੇ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਣ ਤੇ ਤੁਹਾਡੇ ਮੰਦਰ ਬਣਾਉਣ ਵਿੱਚ ਵੀ ਸ਼ਰੀਕ ਹੋਣ। ਮਾਫ਼ ਕਰਨਾ, ਜੇ ਅੱਜ ਧਰਤੀ ਤੇ ਅਯੋਧਿਆ ਮੰਦਰ ਬਣ ਰਿਹਾ ਤੇ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਜਿਹੜਾ ਨਾ ਉਹ ਤਨ ਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਹੈ। ਵਾਹਿਗੁਰੂ ਵਾਹਿਗੁਰੂ। ਤਨ ਤਨ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਬਾਲ ਉਮਰ ਦੇ ਵਿੱਚ ਆਪਣੇ ਪਿਓ ਨੂੰ ਤੋਰਿਆ ਸੀ ਕਿ ਜੋ ਪਿਤਾ ਜੀ ਤੁਹਾਡੇ ਤੋਂ ਵੱਡਾ ਤੇ ਕੋਈ ਵੀ ਬਲੀਦਾਨ ਨਹੀਂ ਹੋ ਸਕਦਾ। ਸਭ ਤੋਂ ਵੱਡਾ ਯੋਗਦਾਨ, ਪਹਿਲਾ ਯੋਗਦਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਦੂਜਾ ਯੋਗਦਾਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਤੀਜਾ ਯੋਗਦਾਨ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਤੇ ਬਾਕੀ ਸਿੰਘ ਸ਼ਹੀਦਾਂ ਦਾ। ਜਿਹੜੇ ਅੱਜ ਤੁਹਾਡੇ ਕੋਲ ਖਾਲਿਸਤਾਨ ਮੰਗਦੇ ਆ ਉਹਨਾਂ ਦੇ ਮੂੰਹ ਨੂੰ ਨਹੀਂ, ਕਮ ਸੇ ਕਮ ਗੁਰੂ ਗੋਬਿੰਦ ਸਿੰਘ ਜੀ ਦੇ ਮੂੰਹ ਨੂੰ, ਗੁਰੂ ਤੇਗ ਬਹਾਦਰ ਜੀ ਦੇ ਮੂੰਹ ਨੂੰ ਤੁਸੀਂ ਕਮ ਸੇ ਕਮ ਇਹ ਕੰਮ ਕਰ ਲਓ। ਸਿੱਖਾਂ ਦੇ ਗੁਰਦੁਆਰੇ ਮੁੜ ਸੁਰਜੀਤ ਕਰਕੇ, ਸਿੱਖਾਂ ਦੀ ਝੋਲੇ ਪਾਈ ਜਾਣ, ਉਹਨਾਂ ਨੂੰ ਕਿਹਾ ਕਿ ਲਓ ਜੀ ਅਸੀਂ ਤੁਹਾਨੂੰ ਗੁਰਪੁਰਬ ਤੇ ਆਹ ਫਲਾਣਾ ਗੁਰਦੁਆਰਾ ਜਿਹੜਾ ਨਾ ਬਹਾਲ ਕਰਨ ਦੀ ਤੁਹਾਨੂੰ ਆਗਿਆ ਦਿੰਦੇ ਹਾਂ। ਓਏ ਹੋਏ ਹੋਏ, ਬਹੁਤ ਹੀ ਪਿਆਰੀਆਂ ਗੱਲਾਂ ਲੱਗੀਆਂ ਮੈਨੂੰ, ਗੱਲਾਂ ਪਿਆਰੀਆਂ ਵੀ ਲੱਗੀਆਂ ਔਰ ਜਿਵੇਂ ਕਹਿੰਦੇ ਕੌੜੇ ਸੱਚ। ਠੀਕ ਹੈ ਜੀ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, ਬਹੁਤ ਪਿਆਰੀਆਂ ਗੱਲਾਂ ਲੱਗੀਆਂ ਮੈਨੂੰ। ਜੋ ਆਨੰਦ ਮਾਣੋ ਤੇ ਪ੍ਰਬੰਧ ਚੰਗਾ ਚਲਾਓ ਤੇ ਦੇਸ਼ ਕੌਮ ਦੀ ਸੇਵਾ ਕਰੋ। ਕੀ ਬਾਤ ਹੈ, ਤੇ ਸਿਧਾਂਤ ਤੇ ਪਹਿਰਾ ਦਿਓ ਵੀ ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਘਰ ਆਣ ਕੇ ਵੇਹਦਾ ਉਹਦੇ ਵਾਸਤੇ ਤੇਗ। ਤੇ ਰਲ ਮਿਲ ਕੇ ਇਹ ਹਿੰਦੁਸਤਾਨ ਦੀ, ਇਹ ਭਾਰਤ ਸਰਕਾਰ ਦੀ ਜਿਹੜੀ ਆ ਸੱਭਿਅਤਾ ਨੂੰ ਮਿਲ ਕੇ ਵਧਾਈਏ। ਤੁਸੀਂ ਆਪਣੇ ਬਾਗ ਦੇ ਆਪ ਫੁੱਲ ਲਓ ਭਾਈ, ਅਸੀਂ ਸਾਨੂੰ ਆਪਣਾ ਫੁੱਲ ਮੁਬਾਰਕ ਆ, ਰਲ ਮਿਲ ਕੇ ਆਪਾਂ ਜਿਹੜੀ ਆ ਉਹ ਗੁਲਦਸਤਾ ਤਿਆਰ ਕਰੀਏ। ਸੋ ਕਿਰਪਾ ਕਰਕੇ ਜ਼ਰੂਰ ਸੋਚਿਓ, ਮੇਰਾ ਸੁਨੇਹਾ ਜਿਹੜਾ ਵਾ ਇਹ ਭਾਰਤ ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਵਿਚੋਲਿਆਂ ਨੇ ਇਹ ਗੱਲ ਕਰਨੀ ਨਹੀਂ, ਉਹਨਾਂ ਨੂੰ ਨਿੱਜੀ ਫਾਇਦੇ ਦਿਖਦੇ ਨੇ। ਸਾਡੇ ਕੌਮ ਦੇ ਲੀਡਰਾਂ ਨੇ ਇਹ ਗੱਲ ਕਰਨੀ ਨਹੀਂ। ਜੇ ਆਪਣੀ ਕੌਮ ਦੇ ਇਹ ਲੀਡਰ ਗੱਲਾਂ ਕਰਨ ਤਾਂ ਫਿਰ ਇੰਨਾ ਚਿਰ ਵਜ਼ੀਰੀਆਂ ਨਾਲ ਭੋਗੀਆਂ ਨੇ ਸਹੀ ਹੈ, ਕੁਝ ਬਣ ਨਾ ਜਾਂਦਾ ਸਹੀ ਹੈ। ਨਿਮਾਣਾ ਸਿੱਖ ਹੋਣ ਦੇ ਨਾਤੇ ਮਨਾਂ 'ਚ ਇੱਕ ਵਲਵਲਾ ਸੀ, ਤੁਹਾਡੇ ਭੈਣ ਭਰਾਤਾਂ ਤੱਕ ਮੈਂ ਇਹ ਗੱਲ ਪਹੁੰਚਾਈ ਹੈ, ਅੱਗੇ ਤੱਕ ਪਹੁੰਚਾਉਣੀ ਹੈ। ਇਸ ਤਰੀਕਾ ਪਹੁੰਚਾਉਣੀ ਹੈ ਕਿ ਤੁਹਾਡੀ, ਕਿਉਂਕਿ ਤੁਸੀਂ ਵੀ ਉਹਨੇ ਸਿੱਖੋ, ਸਿੱਖ ਧਰਮ ਉਹਨਾਂ ਤੁਹਾਡਾ ਜਿੰਨਾ ਮੇਰਾ, ਮੈਂ ਆਪਣਾ ਫਰਜ਼ ਨਿਭਾ ਦਿੱਤਾ, ਕਿਰਪਾ ਕਰਕੇ ਤੁਸੀਂ ਆਪਣਾ ਫਰਜ਼ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ। ਹਾਂਜੀ ਸੰਗਤ ਜੀ, ਸੁਣੀਆਂ ਗੱਲਾਂ ਬਾਤਾਂ ਬਹੁਤ ਹੀ ਵਧੀਆ ਔਰ ਜਿਹਨੂੰ ਕਹਿੰਦੇ ਕੌੜੇ ਸੱਚ, ਮੈਨੂੰ ਬਹੁਤ ਵਧੀਆ ਗੱਲਬਾਤ ਲੱਗੀ ਆ। ਵੀਡੀਓ ਆਪਣੇ ਸ਼ੇਅਰ ਕਰ ਦੇਣਾ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਆ। ਠੀਕ ਆ ਜੀ, ਅਤੇ ਬਸ ਮੈਂ ਫੇਰ ਕਹਿੰਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਆ ਅਤੇ ਲਾਈਕ ਜ਼ਰੂਰ ਕਰਦਿਆ ਕਰੋ, ਸ਼ੇਅਰ ਭਾਵੇਂ ਨਾ ਵੀ ਕਰੋ ਕਿਉਂਕਿ ਵੀਡੀਓ ਫਿਰ ਗਾਂਹ ਚੱਲਦਾ ਆ। ਲਾਈਕ ਕਰਨ ਦੇ ਨਾਲ ਬੜਾ ਫਰਕ ਪੈਂਦਾ ਇਹਨਾਂ ਗੱਲਾਂ ਦਾ। ਆ ਜਾਓ ਆਪਾਂ ਇਕੱਠੇ ਹੋਈਏ, ਸਾਡੇ ਵਰਗੇ ਵੀ ਜਿਹੜੇ ਇੱਦਾਂ ਫਿਰਦੇ ਆ ਕੇਸ ਦਾੜੀਆਂ ਰੱਖ ਲੈਣ, ਬਸ ਕੁਛ ਦਿਲਾਂ ਦੇ ਵਿੱਚ ਇਸੇ ਤਰ੍ਹਾਂ ਫਰਕ ਪਏ ਹੋਏ ਆ, ਇਹਨਾਂ ਨੂੰ ਆਪਾਂ ਦੂਰ ਕਰ ਲਈਏ ਅਤੇ ਸਾਰੇ ਭੈਣ ਭਰਾ ਰਲ ਮਿਲ ਕੇ ਰਹੀਏ। ਠੀਕ ਆ, ਕੋਈ ਹਿੰਦੂ ਮੁਸਲਿਮ ਸਿੱਖ ਇਸਾਈ ਹੈ ਨਾ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿੰਨੇ ਵਧੀਆ ਸੰਦੇਸ਼ ਦਿੱਤੇ ਆ ਹੈ ਨਾ। ਇੱਕ ਪਾਸੇ ਤਾਂ ਜਨੇਊ ਪਾਉਣ ਤੋਂ ਜਿੱਦਾਂ ਇਨਕਾਰ ਕਰਨਾ ਹੈ ਨਾ, ਅਤੇ ਦੂਜੇ ਪਾਸੇ ਹਿੰਦੂ ਧਰਮ ਨੂੰ ਬਚਾਉਣਾ। ਠੀਕ ਆ, ਇਸ ਕਰਕੇ ਆਪਾਂ ਪੋਜ਼ੀਟਿਵ ਚੀਜ਼ਾਂ ਨੂੰ ਲੈਣਾ ਆ, ਜਾਤਾਂ ਪਾਤਾਂ ਇਹ ਮਜ਼ਹਬ ਇਹ ਉਹ ਛੋਟਾ ਵੱਡਾ ਹੈ ਨਾ, ਇਹਨਾਂ ਚੀਜ਼ਾਂ ਨੂੰ ਨਹੀਂ ਵੇਖਣਾ ਗਾ। ਜੋ ਅੱਜ ਰੌਲੇ ਪਏ ਆ ਇਹ ਸਾਰੇ ਮਸਲੇ ਹੱਲ ਹੋ ਸਕਦੇ ਆ ਜੇ ਆਪਾਂ ਸਾਰੇ ਭੈਣ ਭਰਾ ਰਲ ਕੇ ਚੱਲਾਂਗੇ। ਅਤੇ ਜਿਸ ਤਰ੍ਹਾਂ ਇੱਕ ਬੰਦਾ ਥੋੜ੍ਹਾ ਤਕੜਾ ਆ ਛੋਟੇ ਦੀ ਥੋੜ੍ਹੀ ਹੈਲਪ ਕਰ ਦੇਵੇ, ਬਾਕੀ ਕੰਮ ਧੰਦੇ ਦੇਖੋ ਜੀ ਕਰਨੇ ਹੁੰਦੇ ਆ, ਅਮੀਰੀ ਗਰੀਬੀ ਬੰਦੇ ਦੇ ਹੱਥ 'ਚ ਆ, ਕੰਮ ਧੰਦਾ ਕਰਕੇ ਉਹ ਤਾਂ ਵੀ ਜਾ ਸਕਦਾ ਅਤੇ ਉਸ ਤੋਂ ਥੱਲੇ ਵੀ ਜਾ ਸਕਦਾ ਆ। ਬਸ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ, ਵਾਹਿਗੁਰੂ ਮਿਹਰ ਕਰਨ ਅਸੀਂ ਸਾਰੇ ਇਕੱਠੇ ਹੋ ਜਾਈਏ।
ਤਾਂ ਸਾਰੇ ਭੈਣ ਭਰਾ ਜਾਤੀ ਪਾਤੀ ਨੂੰ ਭੁੱਲ ਕੇ ਇਕੱਠੇ ਰਹੀਏ, ਇਕੱਠੇ ਜੀਣਾ ਸਿੱਖੀਏ, ਇੱਕ ਦੂਜੇ ਨਾਲ ਮਿਲਣ ਵਰਤੀਏ ਜਿਸ ਤਰ੍ਹਾਂ ਚਾਹੀਦਾ ਸਾਨੂੰ। ਇੱਕ ਇਨਸਾਨ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਜਿਸ ਤਰ੍ਹਾਂ ਸਾਨੂੰ ਚਾਹੀਦਾ ਉਸ ਤਰੀਕੇ ਨਾਲ ਅਸੀਂ ਜੀਵਨ ਜੀਏ ਆਪਦਾ, ਤਾਂ ਮੈਨੂੰ ਲੱਗਦਾ ਬਹੁਤ ਵਧੀਆ ਰਹੂਗਾ। ਅਤੇ ਬਾਕੀ ਵੀਰ ਜੀ ਹੋਣਾਂ ਦੀਆਂ ਗੱਲਾਂ ਦੇ ਜਵਾਬ ਤੁਸੀਂ ਜ਼ਰੂਰ ਦੇਣੇ ਆ, ਬਾਕੀ ਫਿਕਰ ਨਹੀਂ ਕਰਨਾ ਗਾ, ਟੈਨਸ਼ਨ ਨਹੀਂ ਲੈਣੀ। ਜਿਉਂਦੇ ਰਹੋ, ਹੱਸਦੇ ਰਹੋ, ਵੱਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। ਓਕੇ, ਬਾਏ, ਥੈਂਕ ਯੂ।